ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਲਾਰੀ ਹੈ, ਖਲਾਰੀ ਪਿੰਡ ਬਡਾਲੀ ਤੋਂ ਲੈ ਕੇ ਆ ਰਹੇ ਹਾਂ। MR ਨਹੀਂ ਹੈ, ਇਹ ਪਾਗਲ ਨਹੀਂ ਹੈ, ਬਟ ਜਦ ਪੇਸ਼ੈਂਟ ਸਮਰਥ ਨਹੀਂ ਹੁੰਦਾ ਨਾ, ਤਾਂ ਫਿਰ ਘਰ ਦੇ ਜਾਂ ਸਮਾਜ ਕਿੰਨਾ ਕੁ ਪੁੱਛ ਪਾਉਂਦਾ ਉਹ ਨਹੀਂ ਹੁੰਦਾ, ਕਿਸੇ ਕੋਲ ਟਾਈਮ ਨਹੀਂ ਹੁੰਦਾ। ਅਸੀਂ ਸੋਨਾ ਪਾਇਆ ਹੋਵੇ ਨਾ, 4 ਗੱਡੀਆਂ ਹੋਣ, ਸਾਡੇ 10 ਨਹੀਂ ਸਾਡੇ 100 ਮਿੱਤਰ ਬਣ ਜਾਂਦੇ ਹੈ, ਬਟ ਜਦੋਂ ਅਸੀਂ ਸਰੀਰਿਕ ਰੂਪ ਤੇ ਆਰਥਿਕ ਰੂਪ ਤੇ ਸਮਰਥ ਨਹੀਂ ਹੁੰਦੇ ਨਾ, ਤੇ ਸਾਡੇ 100 ਕਿਆ, 10 ਕਿਆ, 1 ਮਿੱਤਰ ਵੀ ਨਹੀਂ ਹੁੰਦਾ ਸਮਾਜ ਦੇ ਵਿੱਚ। ਕਿਸੇ ਕੋਲ ਟਾਈਮ ਨਹੀਂ ਹੈ, ਚੰਗੇ ਭਲੇ ਤੁਰਦੇ ਫਿਰਦੇ ਬੰਦੇ ਕੋਲ ਟਾਈਮ ਨਹੀਂ ਹੈ, ਖਿਲਾਰੀ ਦੇ ਲਈ ਕੌਣ ਟਾਈਮ ਕੱਢੇਗਾ, ਹੈ ਨਾ। ਅਕਾਲ ਪੁਰਖ ਨੇ ਇਹਦੀ ਵੀ ਦਾਤ ਨਾਲ ਬਖਸ਼ੀ ਆ, ਹੁਣ ਇਹ ਪਰਮਾਨੈਂਟ ਸਾਡੇ ਨਾਲ ਰਹਿਣ ਵਾਲਾ, ਚਾਹੇ ਉਹ ਲਵਲੀ ਭੈਣ ਹੈ ਤਰਨ ਤਾਰਨ ਤੋਂ, ਚਾਹੇ ਦੇਵੀ ਹੈ ਹਿਮਾਚਲ ਤੋਂ, ਚਾਹੇ ਹੋਰ ਪੇਸ਼ੈਂਟ ਨੇ ਅੰਦਰ ਪਰਮਾਨੈਂਟ, ਜਿਹੜੇ ਪੱਕੇ ਤੌਰ 'ਤੇ ਆਪਣੇ ਨਾਲ ਸੇਵਾ ਦੇ ਵਿੱਚ ਨੇ, ਇੱਦਾਂ ਬਹੁਤ ਸਾਰੇ ਵੀਰਾਂ ਦੀ ਸੇਵਾ ਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ ਸਾਨੂੰ। ਪਲੀਜ਼ ਹੱਥ ਜੋੜ ਕੇ ਬੇਨਤੀਆਂ ਕਰ ਰਿਹਾ, ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਫਲਾਈਓਵਰਾਂ ਦੇ ਥੱਲੇ ਆ ਜਾਂ ਸੜਕਾਂ ਦੇ ਕਿਨਾਰੇ ਸਿੱਟੇ ਹੁੰਦੇ, ਬਹੁਤ ਸਾਰੇ ਵੀਰ ਤੁਸੀਂ ਦੇਖਦੇ ਹੋ ਔਰ ਮਦਦ ਕਰਨਾ ਚਾਹੁੰਦੇ ਹੋ, ਪਰ ਪਤਾ ਨਹੀਂ ਹੁੰਦਾ ਮਦਦ ਕਰੀਏ ਕਿਵੇਂ। ਘਰਾਂ ਦੇ ਵਿੱਚ ਪੇਸ਼ੈਂਟ ਬੰਦ ਪਏ ਨੇ, ਬਹੁਤ ਸਾਰੇ ਲੋਕ ਇਹਨਾਂ ਦੀ ਮਦਦ ਕਰਨਾ ਚਾਹੁੰਦੇ, ਪਰ ਪਤਾ ਨਹੀਂ ਹੁੰਦਾ ਕਰੀਏ ਕਿਵੇਂ। ਸਾਡੇ ਵੀਡੀਓ, ਸਾਡੇ ਨੰਬਰ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ, ਵੀਡੀਓ ਸ਼ੇਅਰ ਕਰੋਗੇ ਇੱਦਾਂ ਦੇ ਰੂਹਾਂ ਤੱਕ ਪਹੁੰਚਾ ਸਕਦੇ ਹੋ ਜੋ ਕਿ ਮਦਦ ਭਾਲਦੇ ਨੇ, ਮਦਦ ਚਾਹੁੰਦੇ ਨੇ, ਪਰ ਜੇ ਤੁਸੀਂ ਵੀਡੀਓ ਉਹਨਾਂ ਤੱਕ ਪਹੁੰਚਾਓਗੇ ਤਾਂ ਹੀ ਉਹ ਮਦਦ ਸਾਡੇ ਤੋਂ ਲੈ ਸਕਦੇ ਨੇ। ਇਹ ਉਹ ਨੇਕ ਰੂਹਾਂ ਹੁੰਦੀਆਂ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਛਲ ਕਪਟ ਚੁਸ ਚਲਾਕੀ ਨਹੀਂ ਹੁੰਦੀ, ਪਰਮਾਤਮਾ ਦੇ ਅਕਾਲ ਪੁਰਖ ਦੇ ਨੇੜੇ ਹੁੰਦੀਆਂ ਨੇ। ਸੋ ਇਹਨਾਂ ਦੀ ਸੇਵਾ ਸਹਿਯੋਗ ਚੱਲ ਰਿਹਾ ਕਿ ਤੁਸੀਂ ਮੋਹਾਲੀ ਦੇ ਵਿੱਚ ਸੰਸਥਾ ਚੱਲਦੀ ਹੈ ਖਰੜ ਦੇ ਲਾਗੇ, ਜੇ ਤੁਸੀਂ ਮੋਹਾਲੀ, ਚੰਡੀਗੜ੍ਹ ਜਾਂ ਸਾਡੇ ਆਸ ਪਾਸ ਪਟਿਆਲੇ ਜਾਂ ਕੁਰਾਲੀ ਤੋਂ ਬਿਲੋਂਗ ਕਰਦੇ ਹੋ ਤਾਂ ਕਿਰਪਾ ਕਰਕੇ ਸਾਡੇ ਕੋਲ ਇੱਥੇ ਆ ਕੇ ਸੇਵਾ ਦੇ ਵਿੱਚ ਸਹਿਯੋਗ ਵੀ ਕਰਿਆ ਕਰੋ। ਹੱਥ ਜੋੜ ਕੇ ਬੇਨਤੀਆਂ ਨੇ, ਔਰ ਮੈਨੂੰ ਪੂਰੀ ਪੂਰੀ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋਗੇ, ਚਾਹੇ ਫੇਸਬੁੱਕ, ਇੰਸਟਾਗ੍ਰਾਮ ਜਾਂ ਫਿਰ ਤੁਹਾਨੂੰ ਵਟਸਐਪ 'ਤੇ ਮਿਲ ਰਹੇ ਨੇ। ਫਤਿਹ ਦੀ ਸਾਜ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।